अरदास निबारित सरदार हरिंदरपाल सिंह जी ने कुछ विचार तुहाडे नाल सांझे कीते ने। सब तो पहली गल अर्थ तो यही है कि प्रेर आ अरदास आ बेनती आ जो जी अर्थ दास तो बन गया शब्दों की डेरीवेशन जी इन्हों वाल भी जा सकते हैं पर भावना वाल जाना चाहिए। भावना की है सिख अरदास जी ये बड़ी वक्री किस्म की है। जो असं अरदास की गल करते हैं ना तो असं सिख अरदास की गल करते हैं जी अरदास गुरबाणी दसी गई है। पहली गल तो बाणी ही अरदास रूप है प्रधान बाणी अरदास रूप च बाणी भी परमात्मा संबोधन होके परमात्मा का गुणा का गायन करदा होया उस पासों मंगया गया। जिवें जो ये पंक्तियां पढ़ते मांगना मांगा टीका हर जस गुर ते मांगना जागना जागन टीका हर कीर्तन में जागना। पर असी अरदास की जो कि तैयारी करनी है ये बारे फिलोसफिकल थोड़ा बोलना इतिहासिक बोलना सिद्धांतक बोलना उस रूप च मैं लवांगा कि सिख अरदास की है। गुरु अर्जन देव जी महाराज जी का एक छोटा जहा कथन है बिरथी कदे ना होवी जल की अरदास। पंक्ति च कहा गया कि जन की अरदास सेवक की अरदास कदे बिरथी नहीं होंगी। पर हुण असीं देख रहे हैं कि सानू इहो लगता कि जिहड़ियां साडियां अरदासां ने उह सारियां ही बिरथियां होईआं। फिर बाणी की पंक्ति आ ये अटल सच्चाई है। गुरु अर्जन देव जी ने जो कहा वा वह अंतम सच है कि कदे बिरथी नहीं हो सकती। यह सिख का भी दावा होना चाहिए निश्चय होना चाहिए कि मेरी कीती अरदास व्यर्थ नहीं जाएगी कदे बिरथी नहीं जाएगी। फिर वह अरदास किदा कीती जावे किहदे कारण कीती जावे की मंगया जावे इन्हां बारे असीं विचार करांगे जिन्ना समां मालक ने सानू दिता। अरदास बेनती रूप च है अरदास सिद्धांत रूप च है। पर जिस अरदास की असीं गल कर रहे हैं सिख अरदास की वह अरदास सब तो पहला सिद्धांत रूप है बाणी रूप है बाणी रूप फिर सिद्धांत रूप फिर इतिहास रूप फिर मंगा फिर धनवाद ते फिर एक मंग। जिहड़ा सिख अरदास नूं पढ़ लेगा सिख अरदास दे बंदा नूं पढ़ लेगा ते उस भावना नाल अरदास करेगा वो अरदास बिरथी नहीं हो सकती कदे भी नहीं बिरथी हो सकती। क्योंकि जो असीं अरदास की फिलासफी नूं समझण दा जतन करांगे ते साडे सामने कुछ नुक्ते जिहड़े ने वो मोटे रूप च आउणगे। हुण पहली गल कि सिख अरदास जिहड़ी आ बाणी रूप आ ते बाणी जिहड़ी आ उह ते सिख किंतु परंतु नुक्ता चीनी नहीं कर सकता नहीं कर सकता उह ते केवल ते केवल विश्वास कर सकता केवल ते केवल वाहिगुरू दा शुक्र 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 कर सकता कि मैनूं तो बाणी पढ़न दा मौका दिता वा मैनूं तो अपने गुण गायन करन दा मौका दिता। जिहड़ी सिख अरदास आ इहनूं कुछ लोगों ने कैप्सूल सिख हिस्टरी कहा कैप्सूल सिख हिस्टरी कहा कि एक कैप्सूल दे विच जिहदा मेडिसिन दे दी गई आ इस रूप दे विच जे सारी सिख इतिहास नूं सारे सिख इतिहास नूं गुरु नानक साहिब तों लै के अज तक एट प्रेजेंट तक जे तुसीं याद करना ते सिख अरदास पढ़ना इह है सिख अरदास दा जिहड़ी सिख अरदास आ कैप्सूल सिख हिस्टरी आ उह वी आ इह बाणी रूप वी आ सिद्धांत रूप वी आ मंगा दा रूप वी आ। इन्हां चीज़ां नूं विचारन दे लई आपां विचार करांगे विचार करन दा अर्थ वी सिमरन करना असीं इस चीज़ां दा
ਸਿਮਰਨ ਕਰਾਂਗੇ, ਇਹਨਾਂ ਨੂੰ ਸਮਝਣ ਦਾ ਚਿੰਤਨ ਕਰਨ ਦਾ ਯਤਨ ਕਰਾਂਗੇ। ਹੁਣ ਗੁਰਬਾਣੀ ਕਿਵੇਂ ਹੈ? ਸਿੱਖ ਅਰਦਾਸ ਅਸੀਂ ਰੋਜ਼ਾਨਾ ਸੁਣਦੇ ਹਾਂ ਤੇ ਅਰਦਾਸ ਦਾ ਜਿੱਥੇ ਛੱਪੀ ਆ ਕਿਸੇ ਗੁਟਕੇ ਛੱਪੀ ਹੋਵੇ, ਸਿੱਖ ਰਹਿਤਮਰ ਜ਼ਿਆਦਾ ਛੱਪੀ ਹੋਵੇ, ਅਰਦਾਸ ਦੀ ਕਿਤਾਬ ਭਾਵੇਂ ਉਹ ਡਾਕਟਰ ਜਸਵੰਤ ਸਿੰਘ ਨੇਕੀ ਦੀ ਆ, ਦਰਸ਼ਨ ਰੂਪ ਦੇ ਅਭਿਆਸ ਭਾਵੇਂ ਜਗਿੰਦਰ ਸਿੰਘ ਦੀ ਆ, ਭਾਵੇਂ ਕਿਤੇ ਛੱਪੀ ਆ, ਉਹਦੇ ਥੱਲੇ ਸਟਾਰ ਲਾ ਕੇ ਇੱਕ ਗੱਲ ਲਿਖੀ ਆ, ਇਹ ਅਰਦਾਸ ਦਾ ਨਮੂਨਾ ਹੈ। ਇਸ ਪਹਿਲੀ ਪੌੜੀ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਲੇ ਸਲੋਕ ਚ ਕੋਈ ਤਬਦੀਲੀ ਨਹੀਂ ਕੀਤੀ ਜਾ ਸਕਦੀ। ਦੋਵਾਂ ਚ ਕੋਈ ਤਬਦੀਲੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਇਹਨਾਂ ਨੂੰ ਅਸੀਂ ਬਾਣੀ ਰੂਪ ਮੰਨ ਲਿਆ। ਪਹਿਲੀ ਪੌੜੀ ਅਰਦਾਸ ਦੀ ਜਿਹੜੀ ਆ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਰਚਨਾ ਜਿਹੜੀ ਕਿ ਗੁਰੂ ਨਾਨਕ ਦੀ ਦਸਵੀਂ ਜੋਤ ਦੀ ਰਚਨਾ, ਉਹਦੇ ਬਾਰੇ ਕਿੰਤੂ ਕਰਨਾ ਸਿੱਖ ਨੂੰ ਕੋਈ ਹੱਕ ਨਹੀਂ ਹੈਗਾ। ਮੈਂ ਫਿਰ ਕਹਿ ਰਿਹਾ ਜਿਹੜਾ ਆਪਣੇ ਆਪ ਨੂੰ ਸਰੈਂਡਰ ਕਰਦਾ ਵਾ ਗੁਰੂ ਨੂੰ, ਜਿਹੜਾ ਇਹ ਕਹਿੰਦਾ ਮੈਂ ਗੁਰੂ ਤੈਨੂੰ ਗੁਰੂ ਮੰਨਦਾ ਤੇ ਤੂੰ ਮੈਨੂੰ ਆਪਣਾ ਸਿੱਖ ਬਣਾ ਲਾ, ਉਹ ਗੁਰੂ ਤੇ ਕਿੰਤੂ ਪ੍ਰੰਤੂ ਨਹੀਂ ਕਰਦਾ, ਗੁਰਬਾਣੀ ਤੇ ਕਿੰਤੂ ਪ੍ਰੰਤੂ ਨਹੀਂ ਕਰਦਾ। ਪਹਿਲੀ ਗੱਲ ਕਿ ਪਹਿਲਾ ਬੰਦ ਅਰਦਾਸ ਦਾ ਬਾਣੀ ਰੂਪ ਆ, ਉਹਨੂੰ ਬਾਣੀ ਰੂਪ ਕਰਕੇ ਸਿੱਖ ਨੇ ਮੰਨਣਾ। ਦੂਸਰਾ ਬੰਦ ਬੜਾ ਕੀਮਤੀ ਤੇ ਸਿਧਾਂਤ ਰੂਪ ਚ ਅਸੀਂ ਪੜ੍ਹਦੇ ਹਾਂ। ਪਹਿਲੇ ਬੰਦ ਦੀਆਂ ਲਾਸਟ ਲਾਈਨਾਂ, ਤਬਦੀਲੀ ਕੋਈ ਨਹੀਂ ਕਰ ਸਕਦੇ, ਪਹਿਲੇ ਬੰਦ ਦੀਆਂ ਲਾਸਟ ਲਾਈਨਾਂ ਨੇ ਦਸਾਂ ਪਾਤਸ਼ਾਹੀਆਂ ਕੀ ਜੋਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪਾਂ ਕਿਹਦਾ ਧਿਆਨ ਧਰਦੇ ਹਾਂ? ਦਸਾਂ ਪਾਤਸ਼ਾਹੀਆਂ ਦੀ ਜੋਤ, ਕਿਸੇ ਦਾ ਆਕਾਰ ਦਾ ਧਿਆਨ ਨਹੀਂ ਧਰਦੇ, ਕਿਸੇ ਦੀ ਸ਼ਕਲ ਦਾ ਧਿਆਨ ਨਹੀਂ ਧਰਦੇ, ਦਸਾਂ ਪਾਤਸ਼ਾਹੀਆਂ ਦੀ ਜੋਤ ਦਾ, ਲਾਈਟ ਦਾ, ਗਿਆਨ ਦਾ, ਨਾਲੇਜ ਦਾ ਧਿਆਨ ਧਰ ਕੇ, ਗੁਰਬਾਣੀ ਦਾ ਧਿਆਨ ਧਰ ਕੇ ਕੀ ਬੋਲਦੇ ਹਾਂ? ਵਾਹਿਗੁਰੂ। ਇਹ ਪਹਿਲਾ ਸਿਧਾਂਤ ਕਿ ਅਸੀਂ ਗੁਰਬਾਣੀ ਨੂੰ ਪਹਿਲੇ ਗੁਰੂ ਸਾਹਿਬਾਨ ਵਾਂਗ ਹੀ ਗੁਰੂ ਮੰਨਦੇ ਹਾਂ। ਗੁਰੂ ਨਾਨਕ ਦੀ ਜੋਤ ਹੀ ਗੁਰਬਾਣੀ ਚ ਤੇ ਉਹਨੂੰ ਅਸੀਂ ਜੋਤ ਰੂਪ ਚ ਮੰਨਦੇ ਹਾਂ, ਸਵੀਕਾਰਦੇ ਹਾਂ। ਜੇ ਤੁਹਾਡੇ ਚੋਂ ਕੋਈ ਨਹੀਂ ਮੰਨਦਾ ਉਹਨੂੰ ਅਰਦਾਸ ਕਰਨਾ ਕੋਈ ਅਰਥ ਨਹੀਂ। ਪਹਿਲੀ ਗੱਲ ਕਿ ਬਾਣੀ ਰੂਪ ਹੈ। ਦੂਜਾ ਬੰਦ ਜਦੋਂ ਅਰਦਾਸ ਦਾ ਸ਼ੁਰੂ ਹੁੰਦਾ ਉਹਦੇ ਚ ਆਉਂਦਾ ਪੰਜਾਂ ਪਿਆਰਿਆਂ, ਚਾਹਾਂ ਸਾਹਿਬ ਜਾਂਦਿਆਂ, ਚਾਲੀਆਂ ਮੁਕਤਿਆਂ, ਬੜਾ ਇਹ ਬੰਦ ਹੈ। ਹੁਣ ਤੁਸੀਂ ਹੈਰਾਨ ਹੋਵੋਗੇ ਕਿ ਅਰਦਾਸ ਨੂੰ ਐਡਿਟ ਕਰਨ ਵਾਲੇ ਆ, ਅਰਦਾਸ ਦੇ ਬਾਰੇ ਜਦੋਂ ਅਸੀਂ ਕਰਦੇ ਹਾਂ ਗੱਲ ਕਰਦੇ ਹਾਂ ਤੇ ਕੇਵਲ ਸੰਸਾਰ ਦੀ ਇੱਕੋ ਇੱਕ ਅਰਦਾਸ ਆ ਜਿਹੜੀ ਬਾਣੀ ਰੂਪ ਵੀ ਆ, ਜਿਹੜੀ ਸਿਧਾਂਤ ਰੂਪ ਵੀ ਆ, ਜਿਹੜੀ ਇਤਿਹਾਸ ਰੂਪ ਵੀ ਆ, ਜਿਹੜੀ ਡਿਮਾਂਡ ਆਫ ਚਾਰਟ ਆਫ ਡਿਮਾਂਡ ਚ ਵੀ ਆ, ਮੰਗਾਂ ਵੀ ਨੇ, ਤੇ ਜਿਹੜੀ ਧੰਨਵਾਦ ਵੀ ਆ, ਤੇ ਜਿਹੜੀ ਵਿਕਾਸ ਕੀਤਾ ਸੀ। ਅਰਦਾਸ ਇੱਕ ਦਿਨ ਚ ਨਹੀਂ ਬਣੀ। ਅਰਦਾਸ ਦਾ ਪਹਿਲਾ ਬੰਦ ਮਾਲਕ ਦੀ ਸਹਿਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਰਚਨਾ ਵਾ। ਦੂਸਰੇ ਪੰਥ ਗੁਰੂ ਪੰਥ ਨੇ ਸਮੇਂ ਸਮੇਂ ਐਡ ਕੀਤੇ, ਸਮੇਂ ਸਮੇਂ ਐਡ ਕੀਤੇ ਨੇ ਤੇ ਅਰਦਾਸ ਦੇ ਬਾਰੇ ਪੜ੍ਹਦਿਆਂ ਪੜ੍ਹਦਿਆਂ ਕੁਝ ਗੱਲਾਂ ਸਾਹਮਣੇ ਆਈਆਂ ਕਿ ਇਹਦੇ ਤਿੰਨ ਭਾਗ ਬਣ ਚੁੱਕੇ। ਪਹਿਲਾ ਭਾਗ ਬਾਣੀ ਨੂੰ, ਦੂਜਾ ਪੰਜਾਂ ਪਿਆਰਿਆਂ ਤੋਂ ਲੈ ਕੇ ਜਿਹੜਾ ਸਿਮਰਨ ਦਾ ਸੀ। ਇਹ ਪੰਜ ਪਿਆਰਿਆਂ ਦਾ ਬੰਦ ਉਸ ਸਮੇਂ ਪਾਇਆ ਗਿਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ। ਹੁਣ ਪੰਜ ਪਿਆਰਿਆਂ ਨੂੰ ਯਾਦ ਕੀਤਾ ਗਿਆ ਤੇ ਚਲੋ ਸਾਹਿਬਜ਼ਾਦਿਆਂ ਤੋਂ ਪਹਿਲਾਂ ਕੀਤਾ ਗਿਆ। ਹੈਰਾਨੀ ਹੈ ਕਿ ਸਾਹਿਬਜ਼ਾਦੇ ਜਿਹੜੇ ਨੇ ਉਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਤਾਨ ਨੇ, ਬੜੇ ਵੱਡੇ ਸ਼ਹੀਦ ਨੇ, ਮਹਾਨ ਸ਼ਹੀਦ ਨੇ ਜਿਹਨਾਂ ਦਾ ਕੋਈ ਮੁਕਾਬਲਾ ਨਹੀਂ, ਪਰ ਉਹਨਾਂ ਨੂੰ ਪੰਜਾਂ ਪਿਆਰਿਆਂ ਤੋਂ ਬਾਅਦ ਰੱਖਿਆ। ਕਿਉਂ ਰੱਖਿਆ ਗਿਆ? ਕਿਉਂਕਿ ਪੰਜ ਪਿਆਰੇ ਸ਼ਬਦ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਰੂਪ ਨੇ, ਸਾਹਿਬਜ਼ਾਦੇ ਗੁਰੂ ਰੂਪ ਨਹੀਂ, ਪੰਜ ਪਿਆਰੇ ਗੁਰੂ ਰੂਪ ਨੇ। ਗੁਰੂ ਦੀ ਹਜ਼ੂਰੀ ਵਿੱਚ, ਸ਼ਬਦ ਗੁਰੂ ਦੀ ਹਜ਼ੂਰੀ ਵਿੱਚ ਜਦੋਂ ਜੋਤ ਗੁਰੂ ਦਾ ਪ੍ਰਕਾਸ਼ ਹੋਵੇ, ਪੰਜ ਪਿਆਰੇ ਬਿਰਾਜਮਾਨ ਹੋਣ, ਤਾਂ ਉਹ ਗੁਰੂ ਰੂਪ ਹੀ ਮੰਨੇ ਜਾਂਦੇ ਨੇ। ਉਹਨਾਂ ਨੂੰ ਆਪਾਂ ਕਹਿੰਦੇ ਹਾਂ ਗੁਰੂ ਪੰਥ ਦਾ ਰੁਤਬਾ ਦਿੰਦੇ ਹਾਂ।